भी किया है अनुशासनहीनता बेशक वड्डा होवे कोई छोटा होवे बिल्कुल बर्दाश्त नहीं की जाएगी। पीटीसी चैनल नूं मैं कदे बाइट नहीं दित्ती और मेरी बेनती है तुसी जिहड़े उहनां दे लैन आए हो बाइट बहुत अच्छे लोग ने बेचारे उन्होंने कोई मेरा रौला नहीं है लेकिन पीटीसी चैनल एक घराने का चैनल है इस करके उन्होंने मैं बाइट नहीं देना चाहता हूँ हटा लो फिर तुमने तो बुला लिया चैनल भी जड़े है वो भी किसी न किसी संबंधित है किसी नाल कोई संबंधित होवे आपकी जिंदगी दे कई असूल होंगे वो असूल बनाए हुए है। पीटीसी चैनल ने आज तक साड़ी कदे न्यूज़ पॉजिटिव दिखाई नहीं उन्होंने हमेशा नैगेटिव न्यूज़ दिखाई है। आज तक तुसी मगरला उन्होंने रिकॉर्ड फरोल लो 5 साल का 10 साल का एक दिन चंगी न्यूज़ नहीं दिखाई। सो बाकी चैनलों नाल सानू किसे ना कोई प्रॉब्लम नहीं पत्रकार तो वही है जी अद्धे पीटीसी वाले न्यूज़ पत्रकार नाल सानू किसे ना कोई प्रॉब्लम नहीं चाहे वो पीटीसी का पत्रकार है चाहे किसी का वो बहुत चंगे इंसान ने साडे भरा ने लेकिन सानू चैनल नाल प्रॉब्लम है। नोटिस क्योंकि जाखड़ साहब ने नोटिस दिता ये जाखड़ साहब ने तो डिसिप्लिनरी कमेटी के अंदर का मामला है जो कार्रवाई होनी है या नहीं होनी ये ते कोई टिप्पा टिप्पणी बिकॉज ऑल इंडिया कांग्रेस कमेटी के मैंबर ने ये डिसिप्लिनरी कमेटी ने देखा की लगता है कि नाभे थर्मल प्लांट के बाहर प्रदर्शन कर रहे हैं पार्टी लाइन तो हट के या पार्टी का हुक्म सीगा नहीं जी ये पार्टी का बिल्कुल कोई हुक्म नहीं सीगा बट उन्होंने प्रदर्शन आपका किया हमेशा ही ऐसा होया जी सरकार बन तो पहला कुछ होर रेट होंदे ने सरकार बन तो बाद कुछ होर होंदे ने पंजाब दे लोगों नूं तां हमेशा बेवकूफ बनाउण दी कोशिश कीती है बेचारे भोले भाले लोगों नूं। तुसीं देखो कि SYL दा मुद्दा अज हरियाणा दे विच 2 दिन पहला राज्यसभा मैंबर ने एक गल दा बयान दिता कि जिहड़ा SYL चो पाणी पंजाब तो चल के आएगा ते तुहाडे खेतां नूं लगेगा। एक राज्यसभा मैंबर मैं समझना कि केजरीवाल साहब तो बिना पुछे बयान देना मैनू नहीं लगता उन्होंने केजरीवाल साहब तो बिना पुछे बयान दिता है। दूसरी अगर बिना पुछे दिता है तो हुण तक केजरीवाल साहब जी नूं इहदे ते स्पष्ट कर देना चाहिए सी कि बिल्कुल नहीं दिता जाएगा ये लुट्टन की तैयारी है। पहला पंजाब नूं लुट्टिया है वो हुण 5 साल उत्थे काबज ने उन्होंने आख्या कि हुण हरियाणा नूं आपां किद्दां आपदे वल लैके जा सकते। सो मैं समझदा हां कि ये सारिया जड़िया चीज़ा तुसी कहने किसान ते हुण DAP महंगी करती किसान हुण तेल पेट्रोल दा डीजल दा महंगा हो गया। सो ये बेवकूफ़ बना रही हैं सरकारां ने ये जिहड़ा बदलाव दी नीति ना अज भी हुण भगवंत सिंह मान जी दिल्ली दा दौरा कर रहे ने मैनू लगदा कि हजे तां मास एक महीना 10 दिन होए ने जिहदे विचों 5-7 दिन दिल्ली चले गए एक दिन गुजरात चले गए 2 दिन हिमाचल चले गए 2 दिन मैनू लगता है कि पंजाब दे लोगों ने उन्होंने मुख्यमंत्री पंजाब चुने है बदलाव किया है और पंजाब दे लोगों नू वधेरे सरदार भगवंत सिंह मान की जरूरत है दिल्ली की बजाय क्योंकि उत्थे तां चुने हुए मुख्यमंत्री हैगे ने और रोजाना फॉर्मूला लैन दिल्ली जाना मैनू लगता है कि
ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਜਾਏਗਾ। ਦੇਖੋ ਹੁਣ ਤੁਸੀਂ ਮੰਡੀਆਂ ਦੇ ਵਿੱਚ ਕਣਕ ਦੇ ਅੰਬਾਰ ਲੱਗੇ ਪਏ ਨੇ, ਉਹਨਾਂ ਨੂੰ ਕੋਈ ਚੱਕਣ ਵਾਸਤੇ FCI ਤਿਆਰ ਨਹੀਂ ਹੈ, ਹਜੇ ਰਿਲੈਕਸੇਸ਼ਨ ਆਈ ਨਹੀਂ ਹੈ, ਜਿਹੜਾ ਦਾਣਾ ਸ਼ਰਿੰਕ ਹੋ ਗਿਆ ਉਹ ਓਨੀ ਰਿਲੈਕਸੇਸ਼ਨ ਦੇਣ ਲਈ ਤਿਆਰ ਨਹੀਂ ਹੈ। ਸਾਡੀ ਸਰਕਾਰ ਵੱਲੋਂ ਸਵਾਏ ਬਿਆਨ ਅਤੇ ਚਿੱਠੀ ਤੋਂ ਇਹਨਾਂ ਨੂੰ ਹੁਣ ਤੱਕ ਪ੍ਰਧਾਨ ਮੰਤਰੀ ਜੀ ਨੂੰ ਮਿਲਣਾ ਚਾਹੀਦਾ ਸੀ, ਹੁਣ ਤੱਕ ਫੂਡ ਮਿਨਿਸਟਰ ਨੂੰ ਮਿਲਣਾ ਚਾਹੀਦਾ ਸੀ ਤਾਂ ਜੋ ਉਹਦੇ 'ਚ ਰਿਲੈਕਸੇਸ਼ਨ ਆਵੇ ਅਤੇ ਮੰਡੀਆਂ 'ਚੋਂ ਉਹ ਜਿਹੜਾ ਗ੍ਰੇਨ ਆ ਉਹ ਚੁੱਕਿਆ ਜਾਵੇ। ਪਹਿਲਾਂ ਹੀ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਸੀ ਕਿਉਂਕਿ ਗਰਮੀ ਪੈ ਚੁੱਕੀ ਸੀ, ਖੇਤੀਬਾੜੀ ਮਾਹਿਰਾਂ ਦਾ ਇਹ ਕੰਮ ਸੀ ਸਰਕਾਰ ਦਾ, ਕਿਉਂਕਿ ਦੱਸਣ ਕਿ ਗਰਮੀ ਇਸ ਵਾਰੀ ਪਹਿਲਾਂ ਪੈ ਗਈ ਹੈ, ਦਾਣਾ ਸ਼ਰਿੰਕ ਹੋ ਰਿਹਾ। ਸੋ ਮੈਨੂੰ ਲੱਗਦਾ ਕਿ ਉਹਨਾਂ ਨੂੰ ਹਿਮਾਚਲ ਅਤੇ ਗੁਜਰਾਤ ਅਤੇ ਦਿੱਲੀ ਦੀ ਜ਼ਿਆਦਾ ਚਿੰਤਾ ਹੈ। ਮੈਂ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ ਮਾਨ ਸਾਹਿਬ ਥੋੜ੍ਹਾ ਪੰਜਾਬ ਦੇ ਵੱਲ ਤਵੱਜੋ ਦੇ। ਅਨੁਸ਼ਾਸਨਹੀਨਤਾ ਬੇਸ਼ੱਕ ਵੱਡਾ ਹੋਵੇ ਕੋਈ ਛੋਟਾ ਹੋਵੇ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ। ਔਰ ਆਉਣ ਵਾਲੇ ਸਮੇਂ 'ਚ ਮੈਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਮੈਂ ਚਾਰਜ ਸੰਭਾਲਿਆ ਸੀ ਕਿ 3 Ds 'ਤੇ ਕੰਮ ਕਰਨਾ ਪੈਣਾ, ਡਿਸਿਪਲਨ 'ਤੇ, ਡੈਡੀਕੇਸ਼ਨ 'ਤੇ, ਡਾਇਲੋਗ 'ਤੇ। ਡਿਸਿਪਲਨ ਜਿਸ ਚੀਜ਼ 'ਚ ਨਹੀਂ ਹੈ ਤਾਂ ਫਿਰ ਉਹ ਕਾਮਯਾਬ ਨਹੀਂ ਹੋ ਸਕਦੇ। ਡੈਡੀਕੇਸ਼ਨ ਤੁਹਾਨੂੰ ਪਾਰਟੀ ਪ੍ਰਤੀ, ਆਪਦੇ ਕੰਮ ਦੇ ਪ੍ਰਤੀ ਵਫ਼ਾਦਾਰ। ਡਾਇਲੋਗ ਮਤਲਬ ਹਰ ਵਿਅਕਤੀ, ਮੈਂ ਕਿਸੇ 'ਤੇ ਕੰਮ ਨਹੀਂ ਥੋਪ ਸਕਦਾ। ਡਾਇਲੋਗ ਮਤਲਬ ਹਰ ਵਿਅਕਤੀ ਨਾਲ ਵਾਰਤਾਲਾਪ, ਕਾਂਗਰਸ ਦੇ ਪਿੰਡ 'ਚ ਬੈਠੇ, ਮੁਹੱਲੇ 'ਚ ਬੈਠੇ ਉਸ ਵਿਅਕਤੀ ਨਾਲ ਵੀ ਵਾਰਤਾਲਾਪ, ਅਤੇ ਉਹਨੂੰ ਮਿਲ ਕੇ ਉਹਨਾਂ ਨਾਲ ਗੱਲ ਕਰਕੇ ਵਿਉਂਤਬਾਜ਼ੀ ਬਣਾ ਕੇ ਕਾਂਗਰਸ ਨੂੰ ਮਜ਼ਬੂਤੀ ਦੇ ਤੌਰ 'ਤੇ ਬਾਹਰ ਲੈ ਕੇ ਆਵਾਂਗੇ। ਲੈਟ ਮੀ ਕੰਪਲੀਟ ਮਾਈ ਥਿੰਗ ਬ੍ਰਦਰ ਪਹਿਲਾਂ। ਸੋ ਜਿੰਨੀ ਉਹਨੂੰ ਅਸੀਂ ਲੋਕਾਂ ਦੇ ਨਾਲ ਵਾਰਤਾਲਾਪ ਕਰਕੇ ਮਜ਼ਬੂਤ ਕਰਾਂਗੇ ਤਾਂ ਫਿਰ ਕਾਂਗਰਸ ਪਾਰਟੀ ਜ਼ਿਆਦਾ। ਸਿੱਧੂ ਸਾਹਿਬ ਨੇ ਜਵਾਬ ਦਿੱਤਾ ਕਿ ਇਹ ਸਾਰੇ ਲਈ ਇੱਕੋ ਸੇਮ ਫਾਰਮੂਲਾ ਹੋਣਾ ਚਾਹੀਦਾ, ਇਹ ਨਹੀਂ ਕੁਛ ਰੋਪਲੀਟ ਫਾਰਮੂਲਾ ਹੋਵੇ, ਉਹ ਜਵਾਬ ਨੂੰ ਤੁਸੀਂ 100% ਸਭ 'ਤੇ ਇੱਕੋ ਹੀ ਫਾਰਮੂਲਾ ਲਾਗੂ ਹੋਊਗਾ, ਉਹ ਰਾਜੇ ਵੜਿੰਗ 'ਤੇ ਵੀ ਲਾਗੂ ਹੋਏਗਾ। ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਫਾਰਮੂਲਾ ਅਡੋਪਟ ਕਰੂੰਗਾ, ਨਾ ਕਿ ਕਿਸੇ 'ਤੇ ਥੋਪੂੰਗਾ। ਮੈਂ ਲੋਕਾਂ ਨਾਲ ਵਿਚਾਰ ਕਰਕੇ, ਰਾਜਾ ਵੜਿੰਗ ਮੈਂ ਨਹੀਂ ਕਰੂੰਗਾ, ਰਾਜਾ ਵੜਿੰਗ ਸਭ ਨੂੰ ਨਾਲ ਲੈ ਕੇ ਚੱਲਣਾ ਮੇਰਾ ਫਰਜ਼ ਹੈ, ਸਭ ਦੇ ਵਿਚਾਰਾਂ ਨੂੰ ਨਾਲ ਲੈ ਕੇ ਚੱਲਣਾ ਮੇਰਾ ਫਰਜ਼ ਹੈ। ਜਿਹੜੇ ਵਰਕਰ ਨੂੰ ਕੋਈ ਨਹੀਂ ਪੁੱਛਦਾ ਉਸ ਵਰਕਰ ਤੱਕ ਪਹੁੰਚ ਕਰਨਾ ਰਾਜੇ ਵੜਿੰਗ ਦਾ ਕੰਮ ਹੈ, ਪ੍ਰਧਾਨ ਦਾ, ਬਤੌਰ ਕਾਂਗਰਸ ਪਾਰਟੀ ਦੇ ਪ੍ਰਧਾਨ। ਔਰ ਅਗਰ ਮੈਂ ਵੀ ਡਿਸਿਪਲਿਨ ਭੰਗ ਕਰਾਂਗਾ ਤਾਂ ਮੇਰੇ 'ਤੇ ਵੀ ਅਨੁਸ਼ਾਸਨੀ ਕਾਰਵਾਈ ਬਾਕੀ ਹੈ। ਮੈਂ ਤੁਹਾਨੂੰ ਕਿਹਾ ਹੈ ਕਿ ਭਾਈ ਸਾਹਿਬ ਤੁਹਾਡੀਆਂ ਗੱਲਾਂ ਦਾ ਜਵਾਬ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਮਿਲ ਜਾਏ। ਵੜਿੰਗ ਸਾਹਿਬ, ਸੰਗਰੂਰ ਜਿਹੜੀ ਲੋਕ ਸਭਾ ਚੋਣ ਹੋਣੀ ਹੈਗੀ, ਜਿਹੜੀ ਚੋਣ ਸਰ, ਉਹਦੇ ਲਈ ਕਿੰਨੀ ਤਿਆਰਾਂ ਕੰਮ? ਕਾਂਗਰਸ ਪਾਰਟੀ ਤਾਂ ਹੁਣ ਹਰ ਲੜਾਈ ਲਈ ਤਿਆਰ ਹੈ, ਇਹ ਤਾਂ ਹਰ ਚੀਜ਼ 'ਤੇ ਸਾਨੂੰ, ਨਾ ਕੇਵਲ ਸੰਗਰੂਰ ਵਾਸਤੇ। ਕਾਂਗਰਸ ਪਾਰਟੀ ਨੂੰ ਆਪਦਾ ਵਰਕਰ ਤਿਆਰ ਕਰਨਾ ਪਏਗਾ, ਮਿਊਂਸੀਪਲ ਕਾਰਪੋਰੇਸ਼ਨ ਦੇ ਹੋਰ ਚੁਣਾਵ ਨੇ 3 ਵੱਡੇ ਸ਼ਹਿਰਾਂ ਦੇ ਵਿੱਚ ਆਉਣ ਵਾਲੇ 6 ਮਹੀਨਿਆਂ ਨੂੰ, ਔਰ ਤੁਹਾਨੂੰ ਅਸੀਂ ਬੜੀ ਮਜ਼ਬੂਤੀ ਨਾਲ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਹੈ ਲੜਾਈ ਲੜਦਾ ਨਜ਼ਰ ਆਏਗਾ। ਇੱਕ ਜਿਸ ਤਰ੍ਹਾਂ ਅੱਜ ਨਵਜੋਤ ਸਿੱਧੂ ਨੇ ਅਲੱਗ ਪ੍ਰੋਗਰਾਮ ਲਿਖਿਆ ਹੈਗਾ, ਉਹਦੇ 'ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈਗੀ ਹੈ? ਪਾਰਟੀ ਲਾਈਨ ਤੋਂ ਹਟ ਕੇ ਉਹ ਅਲੱਗ ਆਪਣਾ ਪ੍ਰੋਗਰਾਮ ਲਿਖ ਰਹੇ ਨੇ, ਸਮਾਂ ਆਉਣ 'ਤੇ ਦੱਸ ਦਿੱਤਾ ਜਾਏ। ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਕੀਤੀ, ਓਬਜੈਕਸ਼ਨ ਫਾਈਲ ਕਿਉਂ ਨਹੀਂ ਹੋਇਆ? ਇਹ ਪਿਓਰਲੀ ਬਦਲਾਖੋਰੀ ਦੀ ਨੀਤੀ ਦੇ ਨਾਲ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੇ ਆਪਦੇ ਆਗਾਵਾਂ ਨੂੰ ਖੁਸ਼ ਕਰਨ ਵਾਸਤੇ ਇਹ ਜਿਹੜੀ ਕਾਰਵਾਈ ਕੀਤੀ।